ਵੈਲਕਮ ਕਰਦੇ ਹਾਂ ਤੁਹਾਡਾ ਨਵੀਂ ਵੀਡੀਓ ਦੇ ਨਵੇਂ ਵਲੌਗ ਦੇ ਵਿੱਚ। ਅੱਜ ਆਪਾਂ ਸ਼ੁਰੂ ਕਰਨ ਜਾ ਰਹੇ ਹਾਂ ਫਿਰ ਤੋਂ ਦੁਬਾਰਾ ਪੈਰਟ ਦੀ ਪੇਂਟਿੰਗ। ਤੇ ਆਪਾਂ ਅੱਜ ਉਹਨੂੰ ਬਣਾਵਾਂਗੇ ਗ੍ਰੀਨ ਕਲਰ ਦਾ। ਕੱਲ੍ਹ ਆਪਾਂ ਦਿੱਤੀ ਸੀ ਮਿਕਸਿੰਗ ਸ਼ੇਡ, ਅੱਜ ਆਪਾਂ ਇੱਕ ਹੀ ਸ਼ੇਡ ਦਾ ਜਿਹੜਾ ਗ੍ਰੀਨ ਕਲਰ ਦਾ ਪੈਰਟ ਹੁੰਦਾ ਉਹ ਤਿਆਰ ਕਰਾਂਗੇ। ਬਣੇ ਰਹੋ ਵੀਡੀਓ ਦੇ ਨਾਲ, ਵੀਡੀਓ ਸਾਰੀ ਦੇਖ ਕੇ ਜਾਇਓ, ਸਕਿਪ ਨਾ ਕਰਿਓ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਬੈਲ ਆਈਕਨ ਦਬਾ ਦਿਓ ਜੀ। ਦੇਖਿਓ ਕਿ ਆਪਾਂ ਕਿਵੇਂ ਪੇਂਟਿੰਗ ਤਿਆਰ ਕਰਦੇ ਹਾਂ। मैं अपने
ਆਹ ਦੇਖੋ ਪੈਰਟ ਆਪਣਾ ਰੈਡੀ ਹੋ ਚੁੱਕਾ ਥੋੜ੍ਹਾ ਜਿਹਾ, ਸਿਰਫ ਹੁਣ ਚੁੰਝ ਰਹਿ ਗਈ ਇਹਦੀ ਤਿਆਰ ਹੋਣ ਵਾਲੀ। ਇਹ ਆਪਾਂ ਬਰਡਸ ਤਿਆਰ ਤਾਂ ਕਰਦੇ ਪਏ ਹਾਂ ਕਿ ਤੁਹਾਨੂੰ ਬਰਡਸ ਬਣਾਉਣੇ ਆਉਣ। ਅਸੀਂ ਇਸੇ ਕਰਕੇ ਜ਼ਿਆਦਾ ਬਰਡਸ ਤਿਆਰ ਕਰਦੇ ਪਏ ਹਾਂ ਕਿ ਬਰਡਸ ਪੇਂਟਿੰਗ ਤੁਸੀਂ ਸਿੱਖ ਸਕੋ। ਤੁਹਾਨੂੰ ਹੋਰ ਵੀ ਬਰਡਸ ਦੀਆਂ ਅਸੀਂ ਪੇਂਟਿੰਗ ਦੇਵਾਂਗੇ ਹੌਲੀ ਹੌਲੀ, ਕਿਉਂਕਿ ਇਹਨੂੰ ਡਰੋ ਕਰਨ ਲਈ ਵੀ ਟਾਈਮ ਲੱਗਦਾ ਹੈ। ਅਸੀਂ ਸੋਹਣੀਆਂ ਸੋਹਣੀਆਂ ਬਰਡਸ ਦੀਆਂ ਪੇਂਟਿੰਗ ਤੁਹਾਡੇ ਅੱਗੇ ਲਿਆਵਾਂਗੇ, ਪਰ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਬੈਲ ਆਈਕਨ ਦਬਾਓ, ਸਕਿਪ ਨਾ ਕਰਿਓ। ਕਿਉਂਕਿ ਜੇਕਰ ਸਕਿਪ ਕਰ ਦਿਓ, ਮੰਨ ਲਓ ਅਸੀਂ ਡਰੋ ਕਰਦੇ ਪਏ ਪੇਂਟਿੰਗ, ਉਹਦੇ ਵਿੱਚ ਕੋਈ ਲਾਈਨ ਖਿੱਚੀ ਆ, ਉਹਦੇ ਬਾਰੇ ਤੁਹਾਨੂੰ ਪਤਾ ਨਹੀਂ ਲੱਗੂਗਾ ਕਿ ਅਸੀਂ ਕਿਵੇਂ ਲਾਈਨ ਖਿੱਚੀ ਆ, ਕਿਵੇਂ ਟਰੇਸ ਕੀਤਾ ਇਹਨੂੰ। ਇਸੇ ਕਰਕੇ ਅਸੀਂ ਬਰਡ ਦੀਆਂ ਬਹੁਤ ਜ਼ਿਆਦੀਆਂ ਪੇਂਟਿੰਗ ਲੈ ਕੇ ਆ ਰਹੇ ਹਾਂ ਅਤੇ ਅੱਗੇ ਆਉਂਦੀਆਂ ਵੀ ਰਹਿਣਗੀਆਂ। ਤੁਸੀਂ ਸਾਨੂੰ ਕਮੈਂਟ ਦੇ ਵਿੱਚ ਦੱਸਿਆ ਕਰੋ ਕਿ ਕਿਹੜੀ ਪੇਂਟਿੰਗ ਪਸੰਦ ਕਰੋਗੇ ਅਗਲੇ ਦਿਨ ਨੈਕਸਟ ਵੀਡੀਓ ਦੇ ਵਿੱਚ ਬਣੀ ਦੇਖਣਾ। ਅਸੀਂ ਉਹੀ ਪੇਂਟਿੰਗ ਤੁਹਾਡੇ ਲਈ ਤਿਆਰ ਕਰਕੇ ਲਿਆਵਾਂਗੇ, ਉਹੀ ਰੈਡੀ ਕਰਾਂਗੇ। ਆਹ ਆਪਣਾ ਕੰਪਲੀਟ ਹੋ ਚੁੱਕਾ ਹੈ, ਬਸ ਥੋੜ੍ਹੀ ਬਹੁਤੀ ਆਊਟਲਾਈਨਿੰਗ ਰਹਿ ਗਈ ਆ, ਉਸ ਤੋਂ ਬਾਅਦ ਪ੍ਰੋਪਰ ਪੇਂਟਿੰਗ ਤਿਆਰ ਹੈ ਆਪਣੀ ਜੀ। ਅਤੇ ਇਸੇ ਤਰ੍ਹਾਂ ਬਰਡਸ ਦੀਆਂ, ਫਲਾਵਰਸ ਦੀਆਂ ਪੇਂਟਿੰਗ ਰੈਗੂਲਰ ਆਉਂਦੀਆਂ ਰਹਿਣਗੀਆਂ। ਤੁਸੀਂ ਬਸ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਅਤੇ ਬੈਲ ਆਈਕਨ ਦਬਾ ਦਿਓ ਅਤੇ ਸੋਹਣੇ ਸੋਹਣੇ ਕਮੈਂਟ ਕਰ ਦਿਓ। ਹੁਣ ਆਪਾਂ ਕਿਸੇ ਦਿਨ ਉੱਡਦਾ ਪੰਛੀ ਦੀ ਪੇਂਟਿੰਗ ਬਣਾਵਾਂਗੇ। ਪਹਿਲਾਂ ਉਹਨੂੰ ਅਸੀਂ ਡਰੋ ਕਰਕੇ ਦੇਖਾਂਗੇ, ਅਸੀਂ ਡਰੋ ਕਰ ਪਾਵਾਂਗੇ ਪ੍ਰੋਪਰ, ਫਿਰ ਤੁਹਾਨੂੰ ਡਰੋ ਦੀ ਵੀਡੀਓ ਵੀ ਦੇਵਾਂਗੇ ਅਤੇ ਪੇਂਟਿੰਗ ਦੀ ਵੀਡੀਓ ਵੀ ਦੇਵਾਂਗੇ। ਅਸੀਂ ਡਰੋ ਕਰਨ ਦੀ ਵੀ ਵੀਡੀਓ ਤਾਂ ਪਾਉਣੀ ਹੈ ਕਿ ਤੁਹਾਨੂੰ ਇਹ ਨਾ ਲੱਗੇ ਕਿ ਅਸੀਂ ਛਾਪੇ ਲਾਉਣੇ ਆ, ਕਿਉਂਕਿ ਅਸੀਂ ਹੱਥ ਨਾਲ ਬਿਲਕੁਲ ਕੱਪੜੇ ਦੇ ਉੱਪਰ ਇਸ ਚੀਜ਼ ਨੂੰ ਡਰੋ ਕਰਦੇ ਹਾਂ। ਕਿਉਂਕਿ ਜੇਕਰ ਆਪਾਂ ਕੱਪੜੇ ਦੇ ਉੱਪਰ ਪੇਂਟਿੰਗ ਡਰੋ ਕਰਦੇ ਹਾਂ, ਉਹ ਬਲਿਊ ਕਲਰ ਦੇ ਨਾਲ ਪੇਂਟਿੰਗ ਡਰੋ ਹੁੰਦੀ ਹੈ, ਸਾਡੇ ਕੱਪੜੇ ਦੇ ਉੱਪਰ ਕਦੇ ਵੀ ਬਲਿਊ ਕਲਰ ਨਹੀਂ ਹੋਊਗਾ। ਬਲਿਊ ਜਾਂ ਬਲੈਕ, ਇਸ ਚੀਜ਼ ਨਾਲ ਆਪਾਂ ਇਹਨੂੰ ਮਤਲਬ ਕਿ ਕਾਪੀ ਦੇ ਸਕਦੇ ਹਾਂ, ਪਰ ਆਪਣੇ ਕੱਪੜੇ 'ਤੇ ਕਦੇ ਵੀ ਇਹੋ ਜਿਹੀ ਸ਼ੇਡ ਨਹੀਂ ਹੁੰਦੀ, ਕਿਉਂਕਿ ਅਸੀਂ ਇਹਨੂੰ ਹੱਥ ਨਾਲ ਡਰੋ ਕਰਦੇ ਹਾਂ। ਤੁਹਾਡੇ ਵੀਰਾਂ ਦੀ, ਭੈਣਾਂ ਦੀ ਅਤੇ ਸਭ ਤੋਂ ਪਹਿਲਾਂ ਰੱਬ ਦੇ ਸਹਿਯੋਗ ਨਾਲ ਐਕਸਪੀਰੀਅੰਸ ਇੰਨਾ ਹੈ ਕਿ ਆਪਾਂ ਕੋਈ ਵੀ ਚੀਜ਼ ਆਪਾਂ ਆਪਣੇ ਹੱਥ ਨਾਲ ਡਰੋ ਕਰ ਸਕਦੇ ਹਾਂ। ਲਓ ਜੀ, ਆਪਣੀ ਪੇਂਟਿੰਗ ਸਾਰੀ ਕੰਪਲੀਟ ਹੋ ਚੁੱਕੀ ਹੈ। ਆ ਦੇਖੋ ਸਾਰੀ ਪੇਂਟਿੰਗ। ਆਪਾਂ ਨਾਲ ਚੈਰੀ ਦੇ ਫਲਾਵਰ ਬਣਾਏ, ਨਾਲ ਆਪਾਂ ਪੈਰਟ ਬਣਾਏ।
ਨਵੀਂ ਵੀਡੀਓ ਨਵੀਂ ਪੇਂਟਿੰਗ ਦੇ ਨਾਲ। ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਬੈਲ ਆਈਕਨ ਦਬਾ ਦਿਓ ਤੇ ਸੋਹਣੇ ਸੋਹਣੇ ਕਮੈਂਟ ਕਰ ਦਿਓ ਤੇ ਵੀਡੀਓ ਨੂੰ ਸ਼ੇਅਰ ਕਰ ਦਿਓ ਤਾਂ ਜੋ ਅੱਗੇ ਹੋਰ ਵੀ ਵੀਰਾਂ ਭੈਣਾਂ ਨੂੰ ਸਿੱਖਣ ਨੂੰ ਮਿਲ ਸਕੇ। ਤੇ ਧੰਨਵਾਦ ਬਹੁਤ ਬਹੁਤ ਸਾਡੀਆਂ ਵੀਡੀਓ ਦੇਖਣ ਲਈ। ਜਿੰਨੇ ਵੀ ਸਾਡੇ ਸਬਸਕ੍ਰਾਈਬਰ ਆ ਤੇ ਸਾਡੇ ਹੋਰ ਵੀ ਵੀਡੀਓ ਵੇਖਣ ਵਾਲੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨ। ਆਪਾਂ ਵੀਡੀਓ ਦੀ ਕਰਦੇ ਹਾਂ ਸਮਾਪਤੀ। ਧੰਨਵਾਦ, ਸਤਿ ਸ਼੍ਰੀ ਅਕਾਲ, ਰੱਬ ਰਾਖਾ।